वेलकम बैक टू माय व्लॉग। ते गाइस मैं उम्मीद है तुसी सारे बहुत वधिया होंगे। ते अज फिर तुहानू मैं एक नवी जगह दिखाण लग्या। ते वीडियो नू एंड तक जरूर देखियो, बने रहो। ते अज फिर आपां अपना नवा व्लॉग शुरू करदे आं। गाइस आपां पहुंच चुके हां सीएन टावर। हाले तो आप बाली नीचे घूमते पे हैं, तो इतने तो एंट्री होगी अपनी। चलते हैं फिर हूँ आप अगे। अज वैसे भी संडे है तो करके भी थोड़ा जा रश होया पाया, बट इतने आने पहले तो बुकिंग करानी पैनी ऑनलाइन, ठीक है, जो कि आप कराई है। तो इतने वो स्पाइडरमैन खड़ा गा, इस तुम देख सकते हो। आप बाद च मिलते हैं स्पाइडरमैन। अज स्पाइडरमैन वेला होया हुआ सीगा, करके आप भी पहुँच गए वो मिलेंगे भी उन्होंने। हूँ आप इतने तो एंट्री करानी है। ये लिफ्ट का एरिया, इतने तो लिफ्ट जाती है बिल्कुल उत्ते तक। अब थानू टोरोंटो दिखावे आप पूरा, ठीक है। मज़ा बड़ा आ रहा है यार, धुप हैगी है, बट अज मैं लग नहीं रही क्योंकि मैं शेड लाया है, तो ला के नहीं आई हैगी एक्चुअली। घर भुल गई थी, आप लेट भी हो रहे थे कुछ तंग करके भी है। बाकी थानू अगे जाके दिखाने आप। अपनी एंट्री तो हो चुकी है, ठीक है। बाकी आप मेन एंट्रेंस पार्ट के अंदर जाते पे हैं हूँ, तो थानू दिखाने। रश उरे थोड़ा जहा ज़्यादा हो गया अज वीकडेज के नालों, क्योंकि अच्छे वीकेंड भी है ना, तो भी करके फर्क पैंदा। हूँ आप इतने तो लिफ्ट लैनी है, हूँ आप इतने तो लिफ्ट लैके अगे जाऊंगे। इतने तो पास ले, इतने तो पास लेना पैना हूँ। आप गाइज असी ना एक्चुअली रेजरवेशन पहला करवा ली थी, असी कल्ले ही आने पे हैं पिछे। देखो जो रेजरवेशन नहीं करवाई होंगी उस साइड पर जाने हैं, तो मैं थोड़ा सारे ये रिकमेंड करूँगा एक बार पहला तुसी रेजरवेशन जरूर करवा लियो। ओके, हले तो आप कह दिए बेसमेंट से घूम रहे हैं सीएन टावर की, तो इतने चैक इन करके फिर देखते हैं आप। गाइज इतने तो अपनी लिफ्टां स्टार्ट हो जाएं ने, ठीक है, जो कि आप अगे जा के उत्ते जावे। फिर मेरी ट्राई तो यही है कि मैं भी कर रहा जो तुम तो स्क्रीन पर दिख रहा होगा, एज वॉक कहने, ठीक है, बट देखते हैं जो भी हो। पहुँच जा रहे हैं अंबाली। This is the first stop. पहला स्टॉप आ गया गाइज, बट आप उतरना रेस्टोरेंट से। इतने ना कन्ना के प्रभाव पै रहे हैं, है ना। So guys, I'm going to watch you. Please watch your step over there. Welcome to the 360. Finally, आप पहुंच चुके हैं सीएन टावर दे 360 रेस्टोरेंट के ऊपर। तो तुम देख सकते हो, वैसे रेस्टोरेंट रिवॉल्व हों 360 डिग्री से, तुम देख सकते हो। पीछे व्यू चेक करो यार। One hour later. So guys, आप मंगाया थी एक सैलड, ठीक है, ये भी वीगन है। तो जी अपने ड्रिंक्स ने वो भी टोटली वीगन है, ये बड़ा वधिया लग गया। बट ये सैलड यार कोई आप हैबिचुअल नहीं है इंडियन खाने के, तो करके थोड़ी जी अलग ही फील है। बाकी ड्रिंक्स बहुत वधिया ने पूरी, है ना, ड्रिंक्स सही है ना। मेन कह दिए भी इतने चिकन या डक आइटम ज़्यादा है मेन्यू च, एंड सी फूड
ਬਟ ਵੈਜੀਟੇਰੀਅਨ ਲਈ ਤੁਹਾਡੇ ਕੋਲ ਲਿਮਿਟਿਡ ਆਪਸ਼ਨ ਹੋਊਗਾ ਬਟ ਇਟਸ ਓਕੇ ਆਪਾਂ ਘਰ ਤੋਂ ਖਾਣਾ ਖਾ ਕੇ ਆਏ ਸੀਗੇ ਤਾਂ ਕਰਕੇ ਆਪਾਂ ਕੋਈ ਜ਼ਿਆਦਾ ਆਪਾਂ ਨੂੰ ਫੇਲ ਨਹੀਂ ਹੋਈ ਗੱਲ ਉਂਝ ਵਿਊ ਤੁਸੀਂ ਇੰਜੋਏ ਪੂਰਾ ਕਰ ਸਕਦੇ ਹੋ ਬਹੁਤ ਸੋਹਣਾ ਵਿਊ ਹੈ ਯਾਰ ਉਹ ਤੁਹਾਨੂੰ ਨੀਚੇ ਸਕੋਸ਼ੀ ਅਰੀਨਾ ਦਿਖ ਰਹੀ ਹੈ ਜਿੱਥੇ ਦਲਜੀਤ ਦਾ ਕੌਨਸਰਟ ਹੋਇਆ ਸੀਗਾ ਐਂਡ ਬਾਕੀ ਤੁਸੀਂ ਵਿਊ ਪੂਰਾ ਇੰਜੋਏ ਕਰ ਸਕਦੇ ਹੋ ਪਿੱਛੇ ਦੇਖੋ ਤੁਸੀਂ ਬਿਲਕੁਲ ਪਾਣੀ ਉਹ ਪਾਣੀ ਦਿਸਦਾ ਪਿਆ ਜੀ ਬਹੁਤ ਸੋਹਣਾ ਲੱਗ ਰਿਹਾ ਵਿਊ ਗਾਇਜ਼ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਚਾਹੁੰਦਾ ਸੀ ਮੈਂ ਜਿੱਥੇ ਆਪਾਂ ਰੈਸਟੋਰੈਂਟ ਦੇ ਉੱਤੇ ਬੈਠੇ ਸੀ ਸੀਐਨ ਟਾਵਰ ਦੇ ਇਹ 360 ਰਿਵੋਲਵ ਹੋ ਰਿਹਾ ਘੁੰਮ ਰਿਹਾ ਹੈ ਬਾਕੀ ਤੁਸੀਂ ਸਾਹਮਣੇ ਜਿੱਥੇ ਆਪਾਂ ਟੋਰੋਂਟੋ ਆਈਲੈਂਡ ਗਏ ਸੀ ਇਹ ਸਾਹਮਣੇ ਉਹੀ ਹੈ ਐਂਡ ਇਹ ਹੈਗਾ ਏਅਰਪੋਰਟ ਪ੍ਰਾਈਵੇਟ ਏਅਰਪੋਰਟ ਛੋਟੇ ਪਲੇਨਸ ਦੇ ਲਈ ਉਹ ਦੇਖੋ ਤੁਸੀਂ ਦੇਖ ਸਕਦੇ ਹੋ ਹੈ ਨਾ ਉਹ ਪਲੇਨ ਲੈਂਡ ਹੋਇਆ ਹੁਣੇ ਰੀਸੈਂਟਲੀ ਅਤੇ ਉਹ ਮੂਵ ਹੋ ਕੇ ਅੰਦਰ ਉੱਥੇ ਲੱਗਦਾ ਪਿਆ ਹੈ ਬਾਕੀ ਯਾਰ ਬਾਹਲਾ ਘੈਂਟ ਵਿਊ ਹੈ ਉੱਪਰ ਵੈਸੇ ਪਤਾ ਨਹੀਂ ਚੱਲਦਾ ਵੀ ਰੈਸਟੋਰੈਂਟ ਮੂਵ ਹੋ ਰਿਹਾ ਬਟ ਐਕਚੁਅਲ 'ਚ ਜਦੋਂ ਆਪਾਂ ਬਾਹਰ ਦੇਖਦੇ ਹਾਂ ਨਾ ਫਿਰ ਪਤਾ ਚੱਲਦਾ ਕਿ ਆਪਾਂ ਇੱਕ ਥਾਂ 'ਤੇ ਦੂਜੀ ਥਾਂ ਪਹੁੰਚ ਚੁੱਕੇ ਹਾਂ ਐਂਡ ਯਾਰ ਜੇ ਖਾਣਾ ਤੁਸੀਂ ਖਾਓਗੇ ਇੱਥੇ ਇੰਡੀਅਨ ਤਾਂ ਐਕਸਪੈਕਟ ਨਾ ਕਰਿਓ ਵੀ ਕੁਛ ਮਿਲੂੰਗਾ ਠੀਕ ਹੈ ਕਿਉਂਕਿ ਇਹ ਵਾਲਾ ਇਹ ਤਾਂ ਟੋਟਲੀ ਡਿਫਰੈਂਟ ਸੀਗਾ ਇਹ ਮਤਲਬ ਕਹਿਣ ਦੀ ਕਹਿਣ ਦਾ ਭਾਵ ਹੈ ਕਿ ਖਾਣਾ ਜਮ੍ਹਾਂ ਹੀ ਅੱਡ ਜਿਹਾ ਸੀਗਾ ਇਹ ਅਤੇ ਮੈਨੂੰ ਤਾਂ ਟੇਸਟੀ ਨਹੀਂ ਲੱਗਿਆ ਇਹ ਤਾਂ ਜਮ੍ਹਾਂ ਲੱਗਿਆ ਇਹ ਫਿਰ ਵੀ ਹਲੇ ਲੱਗਿਆ ਇਹ ਇੱਕ ਹੈ ਠੰਡੀਆਂ ਨੂਡਲਸ ਨੇ ਇਹ ਬਾਕੀ ਡਰਿੰਕਸ ਬੜੀਆਂ ਘੈਂਟ ਨੇ ਇਹ ਪੀਣ ਯੋਗ ਹੈਗੀਆਂ ਜਿਹੜੇ ਚਿਕਨ ਵਗੈਰਾ ਖਾ ਲੈਂਦੇ ਨੇ ਉਹਨਾਂ ਲਈ ਤਾਂ ਬਹੁਤ ਵੈਰਾਇਟੀ ਹੈ ਬਟ ਵੈਜੀਟੇਰੀਅਨ ਦੇ ਲਈ ਉਹੀ ਲਿਮਿਟਿਡ ਹੈ ਤੁਹਾਨੂੰ ਪਤਾ ਹੀ ਹੈ ਪੂਰੇ ਟੋਰੋਂਟੋ 'ਚ ਲਿਮਿਟਿਡ ਹੈ ਬਟ ਹੋਰ ਥਾਵਾਂ 'ਤੇ ਬਹੁਤ ਵਧੀਆ ਮਿਲਦਾ ਇੱਥੇ ਤੁਸੀਂ ਇੰਡੀਅਨ ਐਕਸਪੈਕਟ ਨਾ ਕਰਿਓ ਵੀ ਕੁਛ ਤੁਹਾਨੂੰ ਇੰਡੀਅਨ ਵੀ ਮਿਲੂੰਗਾ ਇੱਥੇ ਉਂਝ ਕਹਿ ਦਈਏ ਮਜ਼ਾ ਆ ਰਿਹਾ ਪੂਰਾ ਤੁਸੀਂ ਦੇਖ ਸਕਦੇ ਹੋ ਗਾਇਜ਼ ਆਪਣਾ ਡਿਜ਼ਰਟ ਆ ਗਿਆ ਸੀਗਾ ਤੁਸੀਂ ਦੇਖ ਸਕਦੇ ਹੋ ਹੈ ਨਾ ਮਿੱਠੇ 'ਚ ਅਸੀਂ ਕਿਹਾ ਚੱਲ ਕੁਛ ਖਾਂਦੇ ਹਾਂ ਇਹ ਆਈਟਮ ਬਾਕੀ ਆਪਾਂ ਟੇਸਟ ਤਾਂ ਕੀਤੀ ਨਹੀਂ ਵਧੀਆ ਹੀ ਹੋਊਗੀ ਐਂਡ ਆਪਾਂ ਇੱਕ ਫੋਟੋ ਵੀ ਖਿਚਵਾਈ ਸੀਗੀ ਦੋਨਾਂ ਨੇ ਇਹ ਮਤਲਬ ਸਾਰਿਆਂ ਦੀ ਖਿੱਚਣੀ ਆ ਉਹ ਤੁਹਾਡੇ ਉੱਤੇ ਵੀ ਤੁਸੀਂ ਲੈਣੀ ਹੈ ਨਹੀਂ ਲੈਣੀ ਬਟ ਵਧੀਆ ਸੀਗੀ ਇਹ ਬਾਕੀ ਆਪਾਂ ਮੈਨੂੰ ਖਾਣ ਦੀ ਬੜੀ ਉਤੇਜਨਾ ਹੋ ਰਹੀ ਹੈ ਕਿ ਮੈਂ ਹੁਣੇ ਖਾ ਕੇ ਦੇਖੂ ਸੋ ਗਾਇਜ਼ ਆਪਣਾ ਲੰਚ ਹੋ ਚੁੱਕਿਆ ਸੀਗਾ 360 ਰੈਸਟੋਰੈਂਟ ਦੇ ਉੱਤੇ ਐਂਡ ਆਪਾਂ ਨੀਚੇ ਵਾਲੇ ਪੋਰਸ਼ਨ 'ਚ ਜਾਂਦੇ ਪਏ ਹਾਂ ਠੀਕ ਹੈ ਉੱਪਰ ਹੈਗਾ ਇਹ ਰੈਸਟੋਰੈਂਟ ਨੀਚੇ ਮਤਲਬ ਬੰਦੇ ਦੇਖਦੇ ਨੇ ਉਰੇ ਵਿਊ ਸਾਰਾ ਸੀਐਨ ਟਾਵਰ ਦਾ ਇਹ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਆਇਓ ਫਿਰ ਰਸ਼ ਵਾਲਾ ਹੋਇਆ ਵਾ ਯਾਰ ਮੇ ਬੀ ਮੇਰੀ ਆਵਾਜ਼ ਕਲੀਅਰ ਨਾ ਆਵੇ ਤੁਹਾਨੂੰ ਅਤੇ ਥੋੜ੍ਹਾ ਜਿਹਾ ਐਡਜਸਟ ਕਰ ਲਿਓ ਬਟ ਇਟਸ ਗੁੱਡ ਟੂ ਹੈਵ ਦੇਅਰ ਹੁਣ ਚੈੱਕ ਕਰੋ ਸਾਰਾ ਟੋਰੋਂਟੋ ਦਿਖਦਾ ਪਿਆ ਇਸ ਦੇ ਉੱਤੇ ਡਰ ਤਾਂ ਨਹੀਂ ਲੱਗ ਰਿਹਾ ਬਹੁਤ ਸੋਹਣਾ ਵਿਊ ਲੱਗ ਰਿਹਾ ਯਾਰ ਇੱਧਰ ਇਹ ਸਨੈਕਸ ਵਗੈਰਾ ਦੇ ਲਈ ਹੈਗਾ ਜੇ ਕਿਸੇ ਨੇ ਸਨੈਕਸ ਵਗੈਰਾ ਖਾਣੇ ਆ ਬਟ ਆਪਣਾ ਤਾਂ ਪੂਰਾ ਫੁੱਲ ਹੋ ਚੁੱਕਿਆ ਢਿੱਡ ਵਗੈਰਾ ਕਿਉਂਕਿ ਆਪਾਂ ਆਲਰੇਡੀ ਖਾ ਚੁੱਕੇ ਆ ਗਏ ਨੇ ਤੁਸੀਂ ਵਿਊ ਚੈੱਕ ਕਰੋ ਯਾਰ ਸੀਐਨ ਟਾਵਰ ਦਾ
ਉੱਤੇ ਵਾਲਾ ਪੋਰਸ਼ਨ ਹੈ ਆਪਾਂ ਉਰੇ ਗਏ ਸੀਗੇ ਜਿੱਥੇ ਆਪਾਂ ਲੰਚ ਕੀਤਾ ਐਂਡ ਇਹ ਆਪਾਂ ਹੁਣ ਇੱਥੇ ਆ ਇਸ ਪੋਰਸ਼ਨ ਵਾਲਾ ਪੋਰਸ਼ਨ ਆਪਾਂ ਸੀਗੇ ਉੱਤੇ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਵਿਊ ਪੂਰਾ ਟੋਰੋਂਟੋ ਦਾ ਵਿਊ ਆ ਰਿਹਾ ਅਤੇ ਡਰ ਵੀ ਲੱਗ ਰਿਹਾ ਜੀ ਆਪਾਂ ਥੋੜ੍ਹੇ ਕਲੋਜ਼ ਖੜ੍ਹਦੇ ਹਾਂ ਨਾ ਤਾਂ ਡਰ ਲੱਗਦਾ ਬਟ ਇਟਸ ਓਕੇ ਮਜ਼ਾ ਵੀ ਆ ਰਿਹਾ ਪੂਰਾ ਪਰ ਇੱਥੇ ਡਰਨ ਵਾਲੀ ਵੈਸੇ ਕੋਈ ਗੱਲ ਹੈ ਨਹੀਂ ਕਿਉਂਕਿ ਇਹ ਪੂਰੀ ਮੋਟੀ ਲੇਅਰ ਲਾਈ ਹੋਈ ਹੈ ਇਹਨਾਂ ਨੇ ਗਲਾਸ ਦੀ ਬਾਕੀ ਸਿਰਫ ਜਿਹੜੇ ਹਾਈਟ 'ਤੇ ਥੋੜ੍ਹਾ ਜਿਹਾ ਡਰਦੇ ਨੇ ਉਹਨਾਂ ਵਾਸਤੇ ਹੈਗਾ ਬਟ ਉਂਝ ਮਜ਼ਾ ਆ ਰਿਹਾ ਪੂਰਾ ਗਾਇਸ ਤੁਸੀਂ ਦੇਖ ਸਕਦੇ ਹੋ ਨਾ ਇਹਦੇ ਗਲਾਸ ਲਾਇਆ ਹੋਇਆ ਬਿਲਕੁਲ ਆਪਣਾ ਨੀਚੇ ਵਾਲਾ ਪੋਰਸ਼ਨ ਦਿਖ ਰਿਹਾ ਜਿੱਥੇ ਤੋਂ ਆਪਾਂ ਆਏ ਸੀਗੇ ਠੀਕ ਹੈ ਥੋੜ੍ਹਾ ਥੋੜ੍ਹਾ ਦਿਲ 'ਚ ਡਰ ਹੁੰਦਾ ਹੈ ਦੇਖੋ ਬਿਲਕੁਲ ਨਵਾਂ ਐਕਸਪੀਰੀਅੰਸ ਹੈ ਇਹ ਨੀਚੇ ਦਿਖ ਰਹੀ ਹੋਣੀ ਜ਼ਮੀਨ ਹੁਣ ਆਪਾਂ ਵਾਪਿਸ ਜਾਂਦੇ ਪਏ ਹਾਂ ਗਾਇਜ਼ ਹੁਣ ਆਪਾਂ ਆ ਚੁੱਕੇ ਹਾਂ ਗਰਾਊਂਡ ਫਲੋਰ 'ਤੇ ਐਂਡ ਹੁਣ ਇਹ ਇੱਥੇ ਸੁਵੀਨੀਅਰਸ ਮਿਲਦੇ ਨੇ ਸੀ ਐਨ ਟਾਵਰ ਦੇ ਕੈਨੇਡਾ ਦੇ ਉਹ ਆਪਾਂ ਦੇਖਦੇ ਪਏ ਹਾਂ ਕੁਛ ਘੈਂਟ ਜਿਹੇ ਆਈਟਮ ਮਿਲ ਜਾਵੇ ਆਪਾਂ ਕੀ ਰਿੰਗ ਸਿਲੈਕਟ ਕਰ ਰਹੇ ਸੀਗੇ ਤੁਸੀਂ ਦੇਖ ਸਕਦੇ ਹੋ ਉੱਥੇ ਬੜੇ ਸੋਹਣੇ ਸੋਹਣੇ ਕੀ ਰਿੰਗਸ ਪਏ ਨੇ ਠੀਕ ਹੈ ਮੈਨੂੰ ਸਭ ਤੋਂ ਵਧੀਆ ਕੇ ਵਾਲਾ ਲੱਗਿਆ ਐਂਡ ਕੇ ਵਾਲਾ ਬਾਕੀ ਉਹ ਬਾਹਲੀ ਵਰਾਇਟੀ ਹੈ ਐਕਚੁਲੀ ਥੋੜ੍ਹੇ ਵੱਡੇ ਵੱਡੇ ਆਪਾਂ ਨੂੰ ਚਾਹੀਦੇ ਛੋਟੇ ਵਾਲਾ ਇਹਦੇ ਕੋਲ ਸੀ ਐਨ ਟਾਵਰ ਬਣਿਆ ਹੋਇਆ ਇੱਥੇ ਬੜੀ ਸੋਹਣੀ ਸੋਹਣੀ ਆਈਟਮ ਨੇ ਯਾਰ ਛੋਟੀ ਛੋਟੀਆਂ ਜੀ ਦੇਖ ਸਕਦੇ ਹੋ ਛੋਟਾ ਜਿਹਾ ਕੈਫੇ ਆ ਬਿਲਕੁਲ ਨੀਚੇ ਜਦੋਂ ਆਪਾਂ ਆਉਂਦੇ ਹਾਂ ਅਤੇ ਇਸ ਟਾਈਮ ਆਪਾਂ ਬੇਸਮੈਂਟ ਏਰੀਆ 'ਚ ਹੈ ਐਂਡ ਇਸ ਤੋਂ ਬਾਅਦ ਆਪਣਾ ਹੁਣ ਐਗਜਿਟ ਹੈ ਬਾਹਰ ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਇਸ ਦਾ ਐਗਜਿਟ ਏਰੀਆ ਮਜ਼ਾ ਆਇਆ ਵਧੀਆ ਰਿਹਾ ਸਾਡਾ ਦਿਨ ਅੱਜ ਦਾ ਐਂਡ ਬਾਹਰ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਮੈਂ ਥੋੜ੍ਹੀ ਸਕੋਸ਼ੀਆ ਰਿੰਨ ਸੌਰੀ ਰੋਜਰਸ ਰਿੰਨਾਂ ਦਿਖਾਵਾਂਗਾ ਬਾਹਰੋਂ ਗਾਇਜ਼ ਆਪਣਾ ਐਗਜਿਟ ਹੋ ਚੁੱਕਿਆ ਆਪਾਂ ਬਾਹਰ ਆ ਚੁੱਕੇ ਹਾਂ ਆਪਾਂ ਉੱਥੇ ਗਏ ਸੀਗੇ ਸਭ ਤੋਂ ਉੱਤੇ ਐਂਡ ਬੜਾ ਮਜ਼ਾ ਆਇਆ ਸਹੀ ਲੱਗਿਆ ਇਹ ਹੈਗਾ ਰੋਜਰ ਸੈਂਟਰ ਜਿੱਥੇ ਵੱਡੇ ਵੱਡੇ ਕੌਨਸਰਟਸ ਹੁੰਦੇ ਨੇ ਸਾਰੇ ਸੋ ਗਾਇਜ਼ ਇੱਕ ਇੱਥੇ ਹੈਗਾ ਰਿਪਲੀਜ਼ ਐਕੁਏਰੀਅਮ ਠੀਕ ਹੈ ਅਤੇ ਇੱਥੇ ਬਹੁਤ ਟਾਈਪ ਦੀ ਫਿਸ਼ਿਜ਼ ਰੱਖੀ ਹੋਈਆਂ ਡੋਲਫਿਨਸ ਵਗੈਰਾ ਜੋ ਵੀ ਹੈ ਇੱਦਾਂ ਦੀ ਵੀ ਟਿਕਟ ਹੁੰਦੀ ਹੈ ਬਟ ਅੱਜ ਆਪਾਂ ਨਹੀਂ ਜਾ ਰਹੇ ਇੱਥੇ ਕਿਸੇ ਹੋਰ ਦਿਨ ਜਾਵਾਂਗੇ ਸਪੈਸ਼ਲ ਹੁਣ ਆਪਾਂ ਠੀਕ ਹੈ ਅਤੇ ਆ ਗਏ ਸਾਹਮਣੇ ਸੀ ਐਨ ਟਾਵਰ ਮਜ਼ਾ ਆਇਆ ਯਾਰ ਅੱਜ ਵਧੀਆ ਐਕਸਪੀਰੀਅੰਸ ਰਿਹਾ ਆਪਣਾ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਮੈਂਡ ਕਰਦਾ ਇੱਕ ਵਾਰ ਜੇ ਤੁਸੀਂ ਟੋਰੋਂਟੋ ਆਉਂਦੇ ਹੋ ਤਾਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਜਾਓ ਕਿਉਂਕਿ ਵਨ ਟਾਈਮ ਐਕਸਪੀਰੀਅੰਸ ਤਾਂ ਬਣਦਾ ਕੁਛ ਨਵਾਂ ਚੀਜ਼ ਤੁਸੀਂ ਐਕਸਪੀਰੀਅੰਸ ਕਰੋਗੇ ਤਾਂ ਵਧੀਆ ਲੱਗੂਗਾ ਤੁਹਾਨੂੰ